टीवी पंजाब विखरे सारे दर्शकों का स्वागत है। मैं हाँ तुहाडा होस्ट नील भुलिंदर सिंह। पंजाब दे मुख्यमंत्री कैप्टन अमरिंदर सिंह ने एक ताज़ा हुक्म जारी किए हैं, जिस उन्होंने विजिलेंस ब्यूरो पंजाब नूं यह कहा है कि पिछले अकाली दल ते भारतीय जनता पार्टी सरकार वेले दे बहुचर्चित 1000 करोड़ के सिंचाई घोटाले इरीगेशन स्कैम करके जो ज़्यादातर जाने जाता है, उस सबका मंत्री जनमेजा सिंह सेखों, शरणजीत सिंह ढिल्लों के खिलाफ जांच की जाए। तो नाल ही तीन बड़े ही सीनियर अहुदियां ते रहे IAS अफसर, जिन्हां च साबका चीफ सैकटरी, मुख चीफ सैकटरी जिहड़े ने प्रिंसीपल चीफ सैकटरी सर्वेश कौशल, KBS सिद्धू ते कान सिंह पन्नू, तीनों IAS, इन्हां दे खिलाफ विधान मुताबक अगर जांच करनी हुंदी है तां उस च परसोनल डिपार्टमेंट तो एक जिहड़ी आग्या लैणी पैंदी है, वह भी जांच जिहड़ी वह आग्या लैण वास्ते जिहड़ी हैगी है गो अहैड मुख्यमंत्री दफ्तर वल्लों दे दिता गया है। इस बारे अज मीडिया च खबरां भी लगियां ने, जिस तो स्पष्ट हुंदा है कि इस मामले च हुण जांच अगे चलेगी। उंज वैसे पिछलियां 3-4-5 सरकारां दी जेकर पंजाब दीआं दी गल करिए, वैसे तां हर स्टेट विच ही भारत विच इही कुछ हो रहा है, क्योंकि करप्शन दा वड्डा समुंदर ने पंजाब दे प्रशासनिक ते सियासी हल्के, तां जदों भी सरकार आउंदी है तां पिछली सरकार दे केस खुलदे ने, पर जदों सरकार जाण वाली हुंदी है तां उहनां दिनां च उह केस फिर अगे तोरे जांदे ने। विच विचाले दा 2-2.5 महीने 2-2.5 साल दा समां जिहड़ा उह ठंडे वस्ते च पए रहिंदे ने केस। ये जिहड़ा स्कैम है 1000 करोड़ दा पिछली अकाली दल ते भारतीय जनता पार्टी वेले दा, उस भी इस तरह होया जदों कैप्टन अमरिंदर सिंह की अगवाई वाली एक मजबूत कांग्रेस सरकार मार्च 2011 च बनती है, 2017 च बनती है, तो आउंदे सार जिहड़ा हैगा हलचल शुरू हो जाती है, क्योंकि पता सी कि विजिलेंस ब्यूरो बड़े समय तो इस मामले च घोख कर रहा, विजिलेंस नूं भी पता लग रहा है कि इस तरह का वड्डा घोटाला पंजाब च वापर रहा है अकाली दल ते भारतीय जनता सरकार वेले भी, पर क्योंकि सरकार उन्हां दी सी, मंत्री उन्हां दे विच आउंदे सी, उन्हां दे बड़े उच्चे अहुदियां ते बैठे जिहड़े ने प्रशासनिक अफसर विच आउंदे सी, शायद इस करके गल अगे नहीं तुरी सी। तां आखिरकार जाके दसंबर 2017 दे विच इस च गुरिंदर सिंह पापा नाम दा एक ठेकेदार सी, जो वह वड्डे वड्डे काम करदा सी, जिहड़े इरीगेशन डिपार्टमेंट ने कराने हुंदे ने, खासकर डिजास्टर मैनेजमेंट नूं दे नाल संबंधित नदियां चौवां दी मरम्मत, उन्हां दी मुड़ उसारी, उन्हां नूं ड्रेनां दी उसारी, पुलां दे निर्माण इस तरह दे जिथे जिथे लोड़ है, तां कि बरसाती ਦਿਨਾਂ ਦੇ ਵਿੱਚ ਜਿਹੜਾ ਹੈਗਾ ਹੜ੍ਹਾਂ ਵਰਗੀ ਸਥਿਤੀ ਤੋਂ ਬਚਾ ਰੱਖਿਆ ਜਾਏ। ਤਾਂ ਉਸ ਦੇ ਵਿੱਚ ਉਹ ਜ਼ਿਆਦਾਤਰ ਉਹਨੂੰ ਠੇਕੇ ਮਿਲਦੇ ਸੀ ਉਹਦੀ ਫਰਮ ਨੂੰ, ਅਤੇ ਉਸ ਨੇ ਜਦੋਂ ਇਕਬਾਲੀਆ ਬਿਆਨ ਕਰ ਦਿੱਤਾ ਕਿ ਮੈਂ ਖੁਦ ਇਸ 'ਚ ਇਹਨਾਂ ਮੰਤਰੀਆਂ ਨੂੰ ਜਿਨ੍ਹਾਂ ਦੇ ਨਾਮ ਲਏ ਅਤੇ ਜਿਹੜੇ ਅਫਸਰ ਜਨਮੇਜਾ ਸਿੰਘ ਸੇਖੋਂ, ਸ਼ਰਨਜੀਤ ਸਿੰਘ ਢਿੱਲੋਂ, ਸਰਵੇਸ਼ ਕੌਸ਼ਲ, KBS ਸਿੱਧੂ, ਕਾਨ ਸਿੰਘ ਪੰਨੂ, ਇਹ ਤਿੰਨੋਂ ਹੁਣ ਰਿਟਾਇਰ ਹੋ ਚੁੱਕੇ ਨੇ, ਸ਼ਰਨਜੀਤ ਸਿੰਘ ਢਿੱਲੋਂ ਇਸ ਵਕਤ ਅਕਾਲੀ ਦਲ ਦੇ ਵਿਧਾਨ ਦਲ ਦੇ ਨੇਤਾ ਨੇ, ਤਾਂ ਇਹਨਾਂ ਦੇ ਖਿਲਾਫ ਜਿਹੜਾ ਹੈਗਾ ਕਿ ਜਿਨ੍ਹਾਂ ਦੇ ਉਹਨਾਂ ਦੇ ਨਾਮ ਇਸ ਨੇ ਗੁਰਿੰਦਰ ਸਿੰਘ ਪਾਪਾ ਨੇ ਬਕਾਇਦਾ ਤੌਰ ਦੇ ਉੱਤੇ ਆਪਣੇ ਇਕਬਾਲੀਆ ਬਿਆਨ 'ਚ ਦੇ ਦਿੱਤੇ ਸਨ। ਜੋ ਗੁਰਿੰਦਰ ਸਿੰਘ ਪਾਪਾ ਦਾ ਉਹ ਇਕਬਾਲੀਆ ਬਿਆਨ ਸੀ ਉਹ ਇਸ ਵਕਤ ਸਾਡੇ ਕੋਲ ਹੈ, ਅਸੀਂ ਸਕਰੀਨ ਦੇ ਉੱਤੇ ਤੁਹਾਨੂੰ ਵਿਖਾ ਵੀ ਰਹੇ ਹਾਂ, ਕਿਉਂਕਿ ਬਿਨਾਂ ਤੱਥ ਤੋਂ ਅਤੇ ਬਿਨਾਂ ਪ੍ਰਮਾਣ ਤੋਂ ਅਤੇ ਬਿਨਾਂ ਦਸਤਾਵੇਜ਼ਾਂ ਤੋਂ ਗੱਲ ਕਰਨੀ ਸ਼ੋਭਦੀ ਨਹੀਂ, ਜਦੋਂ ਖਾਸਕਰ ਜਿਸ 'ਚ ਇੰਨੇ ਵੱਡੇ ਕੱਦ ਦੇ ਲੋਕ ਫਸੇ ਹੋਣ। ਅਤੇ ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਮੇਨ ਗੱਲਾਂ ਉਹਦੀਆਂ ਸੁਣਾਉਂਦਾ, ਅਤੇ ਇਸ ਤੋਂ ਬਾਅਦ ਅਸੀਂ ਗੱਲ ਕਰਾਂਗੇ, ਮਹਿਮਾਨ ਜੋ ਸਾਡੇ ਮਹਿਮਾਨ ਨੇ ਉਹਨਾਂ ਨਾਲ ਤੁਆਰਫ ਤੁਹਾਡਾ ਹਾਲੇ ਕਰਾ ਦਿੰਦਾ। ਸਰਾ ਬਲਤੇਜ ਸਿੰਘ ਨੇ, ਜੋ ਕਿ ਬੜੇ ਸੀਨੀਅਰ ਐਡਵੋਕੇਟ ਨੇ, ਬਲਤੇਜ ਸਿੰਘ ਸਿੱਧੂ, ਉਹ ਇਸ ਮਾਮਲੇ ਦੇ ਵਿੱਚ ਬਠਿੰਡਾ ਜ਼ਿਲ੍ਹੇ ਨਾਲ ਸੰਬੰਧਿਤ ਤਿੰਨ ਕਿਸਾਨਾਂ ਹਰਮੀਤ ਸਿੰਘ, ਗੁਰਮੀਤ ਸਿੰਘ ਅਤੇ ਜਸਵੰਤ ਸਿੰਘ ਦੇ ਵਕੀਲ ਨੇ। ਹਾਲੇ ਮਹੀਨਾ ਕੁ ਪਹਿਲਾਂ ਹੀ ਉਹ ਹਾਈਕੋਰਟ 'ਚ ਗਏ ਨੇ, ਪੰਜਾਬ ਐਂਡ ਹਰਿਆਣਾ ਹਾਈਕੋਰਟ 'ਚ, ਇਹ ਕੇਸ ਲੈ ਕੇ ਕਿ ਇੰਨੇ ਸਾਲ ਹੋ ਗਏ, ਇੰਨੇ ਮਹੀਨੇ ਹੋ ਗਏ ਵਿਜੀਲੈਂਸ ਕੋਲ ਗੁਰਿੰਦਰ ਸਿੰਘ ਪਾਪੇ ਨੇ ਮੰਨਿਆ ਹੋਇਆ ਕਿ ਮੈਂ ਪੈਸੇ ਦਿੰਦਾ ਰਿਹਾ, ਫਿਰ ਵੀ ਅੱਗੇ ਗੱਲ ਨਹੀਂ ਤੁਰੀ, ਤਾਂ ਇਸ ਮਾਮਲੇ ਦੀ CBI ਜਾਂਚ ਕੀਤੀ ਜਾਏ। ਐਡਵੋਕੇਟ ਬਲਤੇਜ ਸਿੰਘ ਸਿੱਧੂ, ਤੁਹਾਡਾ ਸਵਾਗਤ ਹੈ ਜੀ। ਮੇਰੇ ਵੱਲੋਂ TV ਪੰਜਾਬ ਦੇ ਸਾਰੇ ਸਰੋਤਿਆਂ ਨੂੰ ਬਹੁਤ ਹੀ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਗੱਲ ਅੱਗੇ ਤੋਰਾਂਗੇ, ਤੁਸੀਂ CBI ਜਾਂਚ ਕਿਉਂ ਮੰਗਣੀ ਪਈ ਤੁਹਾਨੂੰ ਅਤੇ ਹੋਰ ਤੱਥ ਕੀ ਨੇ ਕੇਸ ਦੇ? ਪਹਿਲਾਂ ਮੈਂ ਜੋ ਚਿੱਠੀ ਹੈ, ਕਿਉਂਕਿ ਜੋ ਆਧਾਰ ਹੈ ਇਕਬਾਲੀਆ ਬਿਆਨ ਹੈ ਗੁਰਿੰਦਰ ਸਿੰਘ ਉਹਨਾਂ ਦਾ, ਉਹ ਇੱਕ ਵਾਰ ਆਪਾਂ ਜਾਣੂ ਕਰਾ ਦਈਏ ਆਪਣੇ ਦਰਸ਼ਕਾਂ ਨੂੰ। ਹਾਂ, ਇਹ ਚਿੱਠੀ ਤੁਸੀਂ ਇਸ ਵੇਲੇ ਸਕਰੀਨ 'ਤੇ ਦੇਖ ਰਹੇ ਹੋ, ਅਤੇ ਇਹਦੇ 'ਚ ਜੋ ਮੁੱਖ ਤੱਥ ਨੇ ਚਿੱਠੀ ਦੇ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਂਦਾ। ਇਹ ਮੁਕੱਦਮਾ ਨੰਬਰ 10 ਹੈ ਜੀ, 17 ਅਗਸਤ 2017 ਦਾ, ਮਤਲਬ ਕਿ ਸਰਕਾਰ ਆਈ ਨੂੰ ਹਾਲੇ 4-5 ਮਹੀਨੇ ਹੀ ਹੋਏ ਸੀ, ਜਿਸ 'ਚ ਉਹਨੇ ਕਿਹਾ ਕਿ ਹੇਠ ਲਿਖੇ ਗਵਾਹਾਂ ਦੇ ਸਾਹਮਣੇ ਦੋਸ਼ੀ ਗੁਰਿੰਦਰ ਸਿੰਘ ਉਕਤ ਨੇ ਇਨਕਸ਼ਾਫ ਕੀਤਾ ਕਿ ਮੇਰੇ ਵੱਲੋਂ ਮਹਿਕਮਾ ਸਿੰਚਾਈ ਵਿਭਾਗ 'ਚ ਵੱਖ ਵੱਖ ਕੰਮਾਂ ਦੇ ਠੇਕੇ ਲੈਣ ਲਈ ਅਤੇ ਉਹਨਾਂ ਕੰਮਾਂ ਦੇ ਬਿੱਲ ਪਾਸ ਕਰਾਉਣ ਲਈ ਮਹਿਕਮਾ ਸਿੰਚਾਈ ਵਿਭਾਗ ਪੰਜਾਬ ਦੇ ਅਫਸਰਾਂ, ਜਿਨ੍ਹਾਂ 'ਚ ਸ਼੍ਰੀ KBS ਸਿੱਧੂ, IAS ਸ਼੍ਰੀ ਸਰਵੇਸ਼ ਕੌਸ਼ਲ,
IAS श्री कान सिंह पन्नू, श्री शरणजीत सिंह ढिल्लों मंत्री ते उसके PO PA ते OSD श्री सहजप्रीत सिंह मांगट, श्री जनमेजा सिंह सेखों मंत्री ते उसके PA धिमार नू हेठ लिखे अनुसार बतौर रिश्वत पैसे दिते गए। हुण आपां दसदे हां कि किहड़े सज्जण नू, किहड़े पतवंते सज्जण नू कदों किन्ने पैसे मिले ने। गुरिंदर सिंह पापा अपने इकबालिया बयान च मन रहा, तुसीं देख रहे हो स्क्रीन दे नाल नाल कि KBS सिद्धू IAS नू जिहड़ा ने वह 5 करोड़ 50 लख रुपया जिहड़ा वह दिता है, वह 2012 तो 13 के दौरान दिता गया है। तो 80 लख रुपया इस चो रिश्वत के तौर पर या कह लो कमीशन के तौर पर जो लिख रहा है, कह रहा है कि एक बिल सीगा 50 लख रुपए का, तो वह अलॉटमेंट जिहड़ी होनी सीगी तो वह बिल क्लीयर तो एक 50 लख रुपए की अलॉटमेंट होनी सी हाइडल चैनल वास्ते। तो फिर इस पीरियड 2012 तो 13 दौरान 1 करोड़ रुपए की कमीशन बाय सोमा कंपनी, सोमा बहुत वड्डी कंपनी है जिहड़ी तुसीं नैशनल जरनैली सड़क ते अमृतसर नूं जांदे हो तो वह सोमा ही बना रही है। सोमा कंपनी फॉर अलॉटमेंट ऑफ वर्क शाहपुर कंडी डैम के अलॉटमेंट वास्ते 1 करोड़ रुपया कहिंदा मैं दिता हैगा KBS सिद्धू IAS नूं। फिर वह कहिंदा कि जनवरी 2017 दे विच जिहड़ा 2 करोड़ रुपया एज ब्राइब ओबलीक कमीशन एक बिल क्लीयर करन वास्ते, क्योंकि वह फाइनैंशियल जिहड़ा डिपार्टमेंट नाल संबंधित बिल सीगा, तो KBS सिद्धू जिहड़े ने चीफ सैकटरी सीगे तो यह उस मामले 2 करोड़ रुपया दिता है। तो इस तरह 2017 अप्रैल का मतलब कि सरकार बदल चुकी सी, जनवरी 2017 दे विच पिछली सरकार सी, ये फर्क है कि इस सरकार च भी कपड़ा चलता रहा, निजाम बदल गया कपड़ा चलता रहा। कमीशन अवार्डेड आ लैंड टू अजीत सिंह एंड वॉज फरदर सोल्ड टू गुलमोह टाउनशिप इंडिया प्राइवेट लिमिटेड फॉर 38 लैक्स पर एकड़, पर 38 लाख रुपए किले के हिसाब न अलॉट की सी जमीन गुलमोहर टाउनशिप में किसी अजीत सिंह ना दे बंदे का एक रेफरेंस आता। तो 75 लाख रुपया जिहड़ा KBS सिद्धू उन्होंने अजीत सिंह तो लिया सी। ए इकबालिया बयान है गुरिंदर सिंह पापा ठेकेदार का, जो कि विजिलेंस ब्यूरो पंजाब कोल कीता गया हैगा दसंबर 2017 दे विच। अगे ना आउंदा सर्वेश कौशल सबका IAS ने, तो यह पैसा उन्होंने गया 8 करोड़ रुपया 50 लख 2013 तो 2017 के दरमियान 8 करोड़ रुपया एज ब्राइब कमीशन आफ्टर गैटिंग बिल क्लीयर्ड, बिल पास होने के बदले 8 करोड़ रुपया कमीशन ब्राइब। वाह जी, कैसी कमीशन भी होंदिया ने। इस तरह ही 2016 50 लख रुपया ट्रेंचिंग मशीन कमीशन, ट्रेंचिंग मशीन खरीदी गई होगी तो 50 लख रुपया कमीशन कहिंदा दित्ती गई है। ये गुरिंदर सिंह पापा कहिंदा मेरे वल्लों मैं दिंदा रहा इन्हां नूं। तां कान सिंह हाले जांच का विषय है, असं ये नहीं कहते कि पैसे सच्ची मुची गए ने, क्योंकि ये एक मुलजम है, ये अपने आप को बचाने वास्ते कह रहे हैं, पर यह बहुत वड्डा एविडेंस है, बहुत वड्डा सबूत है, जिहड़ा पत्र तुसीं देख भी रहे हो तो जिहड़ा मैं पढ़ भी रहा अपनी ये गलबात अगे तुरन तो पहला। तो कान सिंह पन्नू उन्हां दा नाम भी आउंदा, बड़े चर्चित जिहड़े ने अफसर रहे ने, ते खासकर हेमकुंड साहब 2013 दे विच जदों उत्थे स्थिति विगड़ी सी, हड़ां दा जो प्रकोप होया सी तां उदों उन्हां नाल थोड़ा जिहा बदकलामी भी होई सी। चलो खैर उदों इस गल नाल कोई संबंध नहीं, पर बड़े एक चर्चित अफसर वजो जाने जांदे रहे ने। 7 करोड़ रुपया ब्राइब कमीशन आफ्टर गैटिंग बिल क्लीयर्ड 2014 तो 2017 दे दरमियान। इस तो बाद इंदराज नंबर 4 जिहड़ा इस इकबालिया बयान दा हैगा, वह सहजप्रीत मांगट जो कि PA उपर आपां गिणिया मंत्री साहब का PA सी, तां शरणजीत सिंह ढिल्लों का जो कि सबका सिंचाई मंत्री ने अकाली दल वालों, 2 करोड़ 50 लख रुपया 2014 तो 2017 के दरमियान, 2 करोड़ 50 लख एज ब्राइब कमीशन आफ्टर गैटिंग बिल क्लीयर, बिल क्लीयर होया तो उसका कमीशन गई है या रिश्वत गई है। तो इस तरह शरणजीत सिंह ढिल्लों मिनिस्टर नूं कहिंदा सीधे उसका नाम लिख के, 5वें नंबर पर इंदराज तुसीं देख रहे होंगे पत्र, तुहानूं दिखाने की कोशिश कर रहे हैं असीं वार वार, ये चिट्ठी बोल रही है असीं अपने मूँह तो नहीं बोलते। 2014 तो 2017 के दरमियान 7 करोड़ रुपया एज ब्राइब कमीशन आफ्टर गैटिंग बिल क्लीयर्ड, यह सीधा कहिंदा मैं शरणजीत सिंह ढिल्लों उन्होंने दिता है। तो इस तरह ही 2014 तो 2017 के दरमियान 35 लख रुपया एक मशीन वास्ते दिता गया। तो इस तरह 6 नंबर पर इंदराज मिलता है कि जनमेजा सिंह सेखों, ये भी क्योंकि मंत्री रहे ने बाद च इन्हां दे महकमे बदल दिए गए सीगे ढिल्लों दे ते सेखों दे, ते इन्हां नूं 4 करोड़ रुपया दिता है 2010 तो 2014 के दरमियान, 3 करोड़ एज ब्राइब कमीशन आफ्टर गैटिंग बिल क्लीयर, बिल क्लीयर करने के बदले 3-3, 4-4 करोड़ कमीशन गई। तो 4 करोड़ चो इस 2013 च पहला दिता, 2010 तो 2014 के दरमियान दिता गया, वक्ख वक्ख समय दिता गया होएगा, तो एक जिहड़ा 2013 च दिता गया इकल्ले एक साल च
वो 1 करोड़ रुपया फ्रॉम सोमा कंपनी, उही सोमा कंपनी फॉर फेवर उन्होंने हक च कोई गल भुगतान वास्ते महकमे वालों। तो इस तरह पीए तिमान जो कि जनमेजा सिंह सेखों के पीए सन, उन्होंने 50 लाख रुपया जी ब्राइब कमीशन आफ्टर कैटिंग बिल क्लीयर, ये भी 2010 से 2014 दरमियान जोड़ा ये दिता गया। तो ही विजिलेंस ब्यूरो के वलों लिखा गया कि फर्द इंकशाफ दोषी आड़ा तद्दा 27 शहादत एक्ट तैयार की गई है, पर जिस पर दोषी और गवाह ने सही पाई है। ये बकायदा एविडेंस एक्ट के तहत बयान दर्ज किए गए ने, ते तस्दीक किया गया सहायक इंस्पैक्टर जनरल पुलिस विजिलेंस ब्यूरो फफा सा 1 पंजाब चंडीगढ़ मिति 21 दिसंबर 2017 नू। गवाहों के साइन आप देख रहे हैं चिट्ठी के उत्ते, दोवें गवाहों के साइन ने, तो मुलजम के जोड़े दोषी के साइन ने, गुरिंदर सिंह दोषी उक्त ये साइन ने। सो यह है मामला जिस दिसंबर 2017 के FIR दर्ज कर ली गई सी, मुड़ के ठंडे बस्ते केस चला गया। सर बलतेज सिंह होनी सिद्धू होनी जो कि वकील ने, उन्होंने कोल जो किसान आते हैं तो वो कहते हैं कि इन्ने साल हो गए कि हुण तक कुछ नहीं होया, तो हुण जाके आपां नूं पता लग रहा कि मुख्यमंत्री पंजाब ने दोवें साबका मंत्रियों खिलाफ़ जांच के हुक्म दिए ने, तो जिहड़े 3 अफसर ने उन्होंने खिलाफ़ जिहड़ा हैगा बकायदा जो कार्रवाई चाहीदी हुंदी है एक परसोनल डिपार्टमेंट तो आग्या लेनी हुंदी है, वह आग्या लेण लई गो अहैड कह दिता है। सुभाव कह के क्योंकि इलैक्शन नेड़े आ रही है, हुण केस खुलने सीगे तां खुलने शुरू हो गए ने, पर बलतेज सिंह सिद्धू होनी इस मामले नूं अगस्त दे विच ही, क्योंकि अगस्त 2017 दे विच सब तो पहला यह केस खुलिया सी, ते हुण जाके अगस्त 2020 दे विच यह CBI जांच की मंग लेके हाईकोर्ट गए ने। सिद्धू साहब एडवोकेट सिद्धू साहब, क्योंकि तुहानूं लगता है कि हुण जदों मुख्यमंत्री ने गो हैड दे दिता है तां तुहानूं लोड़ लगती है कि तुहाडी, हालांकि 10 अक्तूबर मैनूं पता लग रहा अगली तरीक है हाईकोर्ट च, 7 अक्तूबर CBI जांच की मंग वास्ते, कि हुण समझते हो कि इंसाफ की आस बजी है ज हाले तुसी उत्थे खड़ोंगे हाई कोर्ट दे विच? असी पहला भी खड़े सी, हुण भी खड़े हैं। जितों तक विजिलेंस की जाँच का सवाल है, खुद विजिलेंस शक दे घेरे च है जी अज तो नहीं शुरू तो। सो असी CBI की डिमांड की, असी CBI की डिमांड ही करांगे, उहदे पिछे कारण है। महाराजा साहब की सरकार पहला 2002 तो 2007 तक रही, उदों विजिलेंस वालों कुछ परचे दर्ज किए गए, बड़े वड्डे लीडर सरदार प्रकाश सिंह बादल की सारी फैमिली से केस दर्ज किया गया, उदा जो कुछ विजिलेंस ने किया वो तुहानू पता है। उस तो बाद होर किन्ने मिनिस्टर, किन्ने IAS ऑफिसर, DGP विरक साहब ते केस होया, बिल्कुल वो भी विजिलेंस वालों किया गया सी। वो इस करके उन्हां केसां दा अज तक की होया, कुछ नहीं होया, सतह बदलती है, केसां दा रिजल्ट बदल जाता है। सो मैं तुहानू अगे डिटेल च दसांगा। जितों तक सवाल है विजिलेंस की इन्वेस्टिगेशन का, सानू विजिलेंस की इन्वेस्टिगेशन ते मेरे क्लाइंट्स नू बिल्कुल भी तसली नहीं, असी CBI की ही डिमांड करांगे। जे विजिलेंस को ले ए तत्थ 2017 च आ गए सन, 2018 च आ गए सन, असी 2020 दे विच उन्हां नू लीगल नोटिस दिता, आ साढ़े कोल एविडेंस हैगी है, सैक्शन 27 एविडेंस एक्ट के मुताबिक किसी भी अक्यूज की स्टेटमेंट कस्टोडियल इंटेरोगेशन के दौरान लिखी जा सकती है जी। ਉਹਦੀ ਐਵੀਡੈਂਸ ਦੇ ਵਿੱਚ ਕੋਈ ਮਹੱਤਤਾ ਨਹੀਂ ਜਦੋਂ ਤੱਕ ਉਹਦੀ ਸਟੇਟਮੈਂਟ ਅੱਗੇ ਫਰਦਰ ਕਿਸੇ ਹੋਰ ਐਵੀਡੈਂਸ ਨਾਲ ਕਰਾਬੋਰੇਟ ਨਹੀਂ ਹੋ ਜਾਂਦੀ ਜੀ। ਉਹਦੇ ਵਿੱਚ ਗੁਰਿੰਦਰ ਸਿੰਘ ਇਲੀਸ ਪਾਪਾ ਨੇ ਇੰਟੈਰੋਗੇਸ਼ਨ ਦੇ ਦੌਰਾਨ ਇੱਕ ਬੜਾ, ਬਾਕੀ ਗੱਲਾਂ 'ਚ ਅਸੀਂ ਨਹੀਂ ਜਾਣਾ ਚਾਹੁੰਦੇ, ਵਿਜੀਲੈਂਸ ਨੇ ਸਟੇਟਮੈਂਟ ਰਿਕਾਰਡ ਕੀਤੀ ਹੈ, ਉਹਦੇ ਵਿੱਚ ਕਿਹਾ ਗਿਆ ਵੀ KBS ਸਿੱਧੂ ਨੇ ਬਤੌਰ ਫਾਈਨੈਂਸ਼ੀਅਲ ਕਮਿਸ਼ਨਰ ਪੰਜਾਬ 5 ਏਕੜ ਜ਼ਮੀਨ ਇੱਕ ਅਜੀਤ ਸਿੰਘ ਨਾਂ ਦੇ ਬੰਦੇ ਨੂੰ ਅਲਾਟ ਕੀਤੀ, ਗੁਲਮੋਹਰ ਟਾਊਨਸ਼ਿਪ ਵਾਲੇ ਨੂੰ ਨਾ, ਕਿਸੇ ਅਜੀਤ ਸਿੰਘ ਨਾਂ ਦੇ ਬੰਦੇ ਨੂੰ 5 ਏਕੜ ਜ਼ਮੀਨ ਅਲਾਟ ਕੀਤੀ ਜੀ। ਉਹ ਜ਼ਮੀਨ ਅਜੀਤ ਸਿੰਘ ਨੇ ਗੁਲਮੋਹਰ ਪ੍ਰੋਪਰਟੀ ਵਾਲਿਆਂ ਨੂੰ, ਚੰਡੀਗੜ੍ਹ ਦੇ ਬਿਲਕੁਲ ਪੈਰਾਂ 'ਚ ਹੈ, ਨਿਊ ਚੰਡੀਗੜ੍ਹ ਦੇ ਵਿੱਚ ਆਉਂਦਾ ਪ੍ਰੋਜੈਕਟ ਉਹ, ਬਿਲਕੁਲ ਉਹਨਾਂ ਨੂੰ 38 ਲੱਖ ਰੁਪਏ ਪ੍ਰਤੀ ਏਕੜ ਹਿਸਾਬ ਦੇ ਨਾਲ 3.5 ਏਕੜ ਜ਼ਮੀਨ ਉਹਦੇ 'ਚੋਂ ਵੇਚੀ ਜੀ, ਜਿਹਦੇ ਵਿੱਚੋਂ ਕਹਿ ਰਿਹਾ ਮੈਂ 75 ਲੱਖ ਰੁਪਇਆ ਸ਼੍ਰੀ KBS ਸਿੱਧੂ ਫਾਈਨੈਂਸ਼ੀਅਲ ਕਮਿਸ਼ਨਰ ਨੂੰ ਦੇ ਕੇ ਆਇਆ ਸੀ। ਅਸੀਂ ਬਾਕੀ ਗੱਲਾਂ 'ਚ ਨਹੀਂ ਜਾਣਾ ਚਾਹੁੰਦੇ ਜੀ। ਜੇ ਕੀ ਜ਼ਮੀਨ ਅਲੋਟ ਹੋਈ ਹੈ, KBS ਸਿੱਧੂ ਸਾਹਿਬ ਨੇ ਅਲੋਟ ਕੀਤੀ ਹੈ ਕਿ ਨਹੀਂ ਕੀਤੀ ਅਜੀਤ ਸਿੰਘ ਨਾਂ ਦੇ ਬੰਦੇ ਨੂੰ, ਕੀ ਅਜੀਤ ਸਿੰਘ ਨਾਂ ਦੇ ਬੰਦੇ ਨੇ ਅੱਗੇ ਜ਼ਮੀਨ ਉਹ ਗੁਲਮੋਹਰ ਪ੍ਰੋਪਰਟੀ ਨੂੰ ਵੇਚੀ ਹੈ ਨਹੀਂ ਵੇਚੀ, ਜੇ ਵਿਜੀਲੈਂਸ ਇਸ ਗੱਲ ਦੀ ਤਹਿ ਤੱਕ ਜਾਂਦੀ ਵੀ ਅਜੀਤ ਸਿੰਘ ਨਾਂ ਦੇ ਬੰਦੇ ਨੇ ਜ਼ਮੀਨ ਖਰੀਦੀ ਨੂੰ ਅਲੋਟ ਕੀਤੀ ਗਈ KBS ਵੱਲੋਂ, ਔਰ ਅਜੀਤ ਸਿੰਘ ਨਾਂ ਦੇ ਬੰਦੇ ਨੇ ਮਨੋਹਰ ਸਿੰਘ ਗੁਲਮੋਹਰ ਪ੍ਰੋਪਰਟੀ ਵਾਲਿਆਂ ਨੂੰ ਉਹ ਜ਼ਮੀਨ ਵੇਚੀ ਹੈ, ਜੇ ਇਸ ਦੀ ਤਹਿ ਤੱਕ ਗਏ ਹੁੰਦੇ, ਅਸੀਂ ਇਹਦਾ ਨੋਟਿਸ ਦਿੱਤਾ ਵਿਜੀਲੈਂਸ ਨੂੰ ਬਕਾਇਦਾ ਵੀ ਆਹ ਸਾਡੇ ਕੋਲ ਉਹਦਾ ਐਕਸਟਰਾਡੀਅਲ ਇੰਟੈਰੋਗੇਸ਼ਨ ਸੈਕਸ਼ਨ 27 ਦੀ ਸਟੇਟਮੈਂਟ ਹੈ,
ਤੁਸੀਂ ਇਹਦੇ 'ਤੇ ਕੋਈ ਕਾਰਵਾਈ ਕੀਤੀ ਹੈ ਸਾਨੂੰ ਦੱਸੋ, ਜੇ ਨਹੀਂ ਕੀਤੀ ਤਾਂ ਦੱਸੋ, ਜੇ ਕੀਤੀ ਹੁੰਦੀ ਸਾਨੂੰ ਦੱਸ ਦਿੰਦੇ। ਸੋ ਇਹ ਕੇਸ 2017 ਤੋਂ ਵਿਜੀਲੈਂਸ ਕੋਲ ਆ, 2018 ਆਇਆ, 2019 ਆਇਆ, 2020 ਖਤਮ ਹੋਣ ਵਾਲਾ, ਅੱਜ ਤੱਕ ਵਿਜੀਲੈਂਸ ਨੇ ਕੁਛ ਨਹੀਂ ਕੀਤਾ। ਕੱਲ੍ਹ ਕੀ ਉਮੀਦ ਹੈ? ਬਾਕੀ ਵਿਜੀਲੈਂਸ ਦਾ ਇਤਿਹਾਸ ਬਤਾਉਂਦਾ ਵੀ ਵਿਜੀਲੈਂਸ ਕੁਛ ਨਹੀਂ ਕਰੇਗੀ। ਜੀ ਬਿਲਕੁਲ, ਪਟਵਾਰੀ ਤੋਂ ਲੈ ਕੇ FCR ਤੱਕ ਇਹਦੇ ਅਧਿਕਾਰ ਖੇਤਰ 'ਚ ਆਉਂਦੇ ਨੇ, ਇੱਕ ਆਮ ਸਿਪਾਹੀ ਤੋਂ ਲੈ ਕੇ DGP ਤੱਕ ਦਾ ਅਹੁਦਾ ਇਹਦੇ ਅਧਿਕਾਰ ਖੇਤਰ 'ਚ ਆਉਂਦਾ ਹੈ, ਪਰ ਫਿਰ ਵੀ ਇਹਨੂੰ ਸਫੇਦ ਹਾਥੀ ਮੰਨਿਆ ਜਾਂਦਾ ਵਿਜੀਲੈਂਸ ਨੂੰ। ਬਿਲਕੁਲ ਠੀਕ ਹੈ ਜੀ। ਮੈਂ ਇਹ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹਾਂਗਾ, ਜਿਹੜਾ ਤੁਸੀਂ ਇਹਨਾਂ ਨੂੰ ਰਿਪ੍ਰੀਜੈਂਟੇਸ਼ਨ ਦਿੱਤੀ ਉਹ ਕਦੋਂ ਦਿੱਤੀ ਦੱਸ ਰਹੇ ਹੋ ਤੁਸੀਂ? ਅਸੀਂ ਜੁਲਾਈ 2020 'ਚ। ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਇਹਨਾਂ ਨੂੰ ਇਹ ਲੱਗਿਆ ਹੋਏਗਾ ਕਿ ਤੁਸੀਂ ਹਾਈਕੋਰਟ ਜਾ ਰਹੇ ਹੋ, ਅਤੇ ਪਤਾ ਵੀ ਲੱਗ ਗਿਆ ਹੋਏਗਾ ਕਿ ਹਾਈਕੋਰਟ ਚਲੇ ਗਏ ਹੋ ਅਗਸਤ ਮਹੀਨੇ, ਫਿਰ ਇੱਕ ਮਹੀਨੇ ਬਾਅਦ ਆਪਣੇ ਜੁਲਾਈ ਦੇ ਇੱਕ ਮਹੀਨੇ ਦੇ ਅਲਟੀਮੇਟਮ ਤੋਂ ਬਾਅਦ ਕਿ ਕਿਤੇ ਕੇਸ CBI ਨੂੰ ਨਾ ਚਲਾਏ ਜਾਏ ਕਿ ਅਸੀਂ ਹੀ ਜਾਂਚ ਵਿੱਢ ਲਈਏ ਆਪਣੀ। ਇਸੇ ਕਰਕੇ ਮੁੱਖ ਮੰਤਰੀ ਨੇ ਹੁਣ ਜਿਹੜੇ ਹੁਕਮ ਦਿੱਤੇ ਨੇ ਸਾਬਕਾ ਮੰਤਰੀਆਂ ਖਿਲਾਫ਼ ਅਤੇ IAS ਅਧਿਕਾਰੀਆਂ ਖਿਲਾਫ਼ ਜਾਂਚ ਕਰਨ ਦੇ। ਨਹੀਂ, ਜਿੱਥੋਂ ਤੱਕ ਪਤਾ ਲੱਗਣ ਦਾ ਸਵਾਲ ਆ, ਉੱਥੋਂ ਤੱਕ ਤਾਂ ਜੋ ਅੱਜ ਸਿਸਟਮ ਹਾਈਕੋਰਟ ਦਾ ਐਡਵਾਂਸ ਕਾਪੀ ਐਡਵੋਕੇਟ ਜਨਰਲ ਆਫਿਸ ਨੂੰ ਪੰਜਾਬ ਸਰਕਾਰ ਨੂੰ ਪਹਿਲਾਂ ਚਲੀ ਜਾਂਦੀ ਕੇਸ ਦਾਇਰ ਕਰਨ ਤੋਂ। ਜੀ, ਅਸੀਂ ਉਹਨਾਂ ਨੂੰ ਐਡਵਾਂਸ ਕਾਪੀ ਦਿੱਤੀ ਹੋਈ ਹੈ, ਕੇਸ ਦੇ ਵਿੱਚ ਪਹਿਲਾਂ ਵੀ ਸਰਕਾਰੀ ਵਕੀਲ ਪੇਸ਼ ਹੋ ਚੁੱਕਾ ਇੱਕ ਡੇਟ 'ਤੇ, ਉਹਨਾਂ ਨੂੰ ਪਤਾ ਹੀ ਹੈ। ਪਰ ਇਹ ਤਾਂ ਉਹ ਹੀ ਦੱਸ ਸਕਦੇ ਆ ਵੀ ਵਿਜੀਲੈਂਸ ਦੇ CBI ਦੇ ਡਰ ਤੋਂ ਉਹਨਾਂ ਨੇ ਮਾਰ ਕੀਤੀ, ਵਿਜੀਲੈਂਸ ਨੂੰ ਦੁਬਾਰਾ ਇਨਕੁਆਇਰੀ ਜਾਂ ਖੁਦ ਆਪ ਕੀਤੀ ਹੈ, ਵਿਜੀਲੈਂਸ ਤੋਂ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰਾਉਣਾ ਚਾਹੁੰਦੇ ਆ, ਜੇ ਹੁਣ ਕਰਾਉਣਾ ਚਾਹੁੰਦੇ ਤਾਂ ਇੰਨਾ ਲੇਟ ਕਿਉਂ ਕਰਾਉਣਾ ਚਾਹੁੰਦੇ? ਇਹ ਤਾਂ ਉਹ ਹੀ ਜ਼ਿਆਦਾ ਬਿਹਤਰ ਦੱਸ ਸਕਦੇ ਆ। ਇੱਕ ਆਪਾਂ ਐਵੀਡੈਂਸ ਐਕਟ ਦੀ ਗੱਲ ਕਰ ਰਹੇ ਸੀ, ਅਕਸਰ ਆਮ ਲੋਕਾਂ 'ਚ ਪ੍ਰਭਾਵ ਇਹ ਲਿਆ ਜਾਂਦਾ ਕਿ ਪੁਲਿਸ ਕੋਲ ਦਿੱਤਾ ਹੋਇਆ ਬਿਆਨ ਜਿਹੜਾ ਹੈ ਉਹ ਕੋਰਟ 'ਚ ਐਡਮਿਸੇਬਲ ਨਹੀਂ ਹੁੰਦਾ। ਤੁਸੀਂ ਕਹਿ ਰਹੇ ਹੋ ਕਿ ਅਗਰ ਉਹਦੇ ਨਾਲ ਉਹਦੀ ਪੁਸ਼ਟੀ ਕਰਦਾ ਸਬੂਤ ਹੋਵੇ ਤਾਂ ਉਹ ਐਡਮਿਸੇਬਲ ਹੈ, ਇਹਦੇ ਥੋੜ੍ਹੀ ਰੋਸ਼ਨੀ ਪਾਓ ਇਹ ਕਾਨੂੰਨ ਕੀ ਹੈ, ਤਾਂ ਕਿ ਇਸ ਬਹਾਨੇ ਘੱਟੋ ਘੱਟ ਇਹ ਵੀ ਭੁਲੇਖਾ ਆਮ ਬੰਦੇ ਦਾ ਦੂਰ ਹੋ ਜਾਵੇ ਕਿ ਪੁਲਿਸ ਕੋਲ ਦਿੱਤਾ ਬਿਆਨ ਤਾਂ ਜੀ ਕੋਰਟ 'ਚ ਮੰਨਿਆ ਹੀ ਨਹੀਂ ਜਾਂਦਾ ਹੈਗਾ। ਸੈਕਸ਼ਨ 27 ਆਫ ਦੀ ਇੰਡੀਅਨ ਐਵੀਡੈਂਸ ਐਕਟ ਜੀ, ਉਹਦੇ ਮੁਤਾਬਕ ਮੈਂ ਤੁਹਾਨੂੰ ਐਗਜ਼ਾਮਪਲ ਕੋਟ ਕਰਦਾ, ਇੱਕ ਕਾਤਲ ਨੇ ਕਤਲ ਕੀਤਾ ਹੋਇਆ ਔਰ ਉਹ ਕਸਟੋਡੀਅਲ ਇੰਟਰੋਗੇਸ਼ਨ ਦੇ ਦੌਰਾਨ ਉਹ ਮੰਨਦਾ ਹੈ ਵੀ ਮੈਂ ਜਿਸ ਹਥਿਆਰ ਨਾਲ ਰਾਈਫਲ ਜਾਂ ਗੰਡਾਸੇ ਨਾਲ ਕਤਲ ਕੀਤਾ ਉਹ ਫਲਾਂ ਜਗ੍ਹਾ 'ਤੇ ਦੱਬਿਆ ਹੋਇਆ ਰੱਖਿਆ ਹੋਇਆ, ਜੇ ਉਹ ਬਿਆਨ ਉਹਨੂੰ ਉੱਥੋਂ ਲਿਜਾ ਕੇ ਨਾਲ ਲਿਜਾ ਕੇ ਉੱਥੋਂ ਉਹ ਚੀਜ਼ ਬਰਾਮਦ ਹੋ ਜਾਂਦੀ ਤਾਂ ਉਹ ਜਿਹੜੀ ਉਹਦੀ ਸਟੇਟਮੈਂਟ ਹੈ ਸੈਕਸ਼ਨ 27 ਦੀ ਉਹ ਐਡਮਿਸੀਬਲ ਹੈ। ਸੋ ਸਾਡਾ ਸ਼ੁਰੂ ਤੋਂ ਇਸ ਗੱਲ 'ਤੇ ਜ਼ੋਰ ਹੈ ਵੀ ਜੋ ਜ਼ਮੀਨ ਅਲੋਟ ਹੋਈ ਔਰ ਜ਼ਮੀਨ ਅੱਗੇ ਵੇਚੀ ਗਈ, ਜੇ ਉਹਨੂੰ ਇਨਵੈਸਟੀਗੇਸ਼ਨ CBI ਵਿਜੀਲੈਂਸ ਕਰਦੀ ਤਾਂ ਸੱਚਾਈ ਤੱਕ ਪਹੁੰਚ ਜਾਣਾ ਸੀ। ਜੇ ਉਹਨਾਂ ਨੇ ਕੀਤੀ ਹੈ ਸਾਨੂੰ ਦੱਸ ਦਿੰਦੇ ਵੀ ਅਸੀਂ ਕੀਤੀ ਹੋਈ ਹੈ, ਨਾ ਇਹ ਜ਼ਮੀਨ ਅਲੋਟ ਹੋਈ ਸੀ, ਨਾ ਇਹ ਜ਼ਮੀਨ ਵਿਕੀ ਹੈ, ਨਾ ਇਹ ਕਮਿਸ਼ਨ ਗਿਆ ਜੀ। ਸੋ ਇਹ ਮਤਲਬ ਅੱਧੀ ਅਧੂਰੀ ਜਾਣਕਾਰੀ ਆਮ ਲੋਕਾਂ ਨੂੰ ਰਹਿੰਦੀ ਹੈ ਕਿ ਪੁਲਿਸ ਕੋਲ ਕਹੀ ਗੱਲ ਜਿਹੜੀ ਹੈਗੀ ਹੈ ਕੋਰਟ 'ਚ ਨਹੀਂ ਮੰਨੀ ਜਾਂਦੀ, ਜੇਕਰ ਉਹਦਾ ਸਬੂਤ ਹੈ ਤਾਂ ਸ਼ਾਇਦ। ਵੈਸੇ ਗੱਲ ਥੋੜ੍ਹੀ ਜਿਹੀ ਬਾਹਰ ਜਾ ਰਹੀ ਹੈ, ਪਰ ਜੇਕਰ ਇਸ ਗੱਲ ਨੂੰ ਹੋਰ ਆਪਾਂ ਡੂੰਘਾਈ ਨਾਲ ਸਮਝੀਏ, ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਅਤੇ ਕੋਟਕਪੁਰਾ ਗੋਲੀਕਾਂਡ ਦੇ ਵਿੱਚ ਇੱਕ ਰਿਪੋਰਟ ਇਹ ਆਈ ਸੀ, ਤੁਸੀਂ ਮੇਰੀਆਂ ਕੁਝ ਹੋਰ ਅਦਾਰਿਆਂ 'ਚ ਜਦੋਂ ਮੈਂ ਕੰਮ ਕਰਦਾ ਰਿਹਾ ਉਹ ਖਬਰਾਂ ਦੇਖੀਆਂ ਹੋਣਗੀਆਂ, ਵੀਡੀਓ TV 'ਤੇ ਵੀ ਦੇਖੀਆਂ ਹੋਣਗੀਆਂ ਅਖਬਾਰਾਂ 'ਚ ਵੀ, ਕਿ ਜਿੰਨੇ ਵੀ ਹਥਿਆਰ ਉਸ ਵਕਤ ਪੁਲਿਸ ਪਾਰਟੀ ਕੋਲ ਸੀ ਸਾਰਿਆਂ ਦੀ ਸੈਕਟਰ ਚੰਡੀਗੜ੍ਹ ਦੇ ਸੈਕਟਰ 36 ਦੀ ਜਿਹੜੀ ਚੰਡੀਗੜ੍ਹ ਦੇ ਸੈਕਟਰ 36 ਦੀ ਜਿਹੜੀ ਫੋਰੈਂਸਿਕ ਲੈਬ ਹੈ ਉਹਦੇ 'ਚ ਘੋਖ ਹੋਈ, ਅਤੇ ਹਾਈਕੋਰਟ ਨੇ ਵੀ ਇਹਦੇ 'ਚ ਆਰਡਰ ਕੀਤੇ ਸੀਗੇ, ਤਾਂ ਉਹਦੇ 'ਚ ਕਿਸੇ ਵੀ ਜਿਹੜਾ ਹਥਿਆਰ ਨਾਲ ਸੰਬੰਧਿਤ ਉਹ ਗੋਲੀਆਂ ਨਹੀਂ ਮਿਲੀਆਂ ਜਿਹੜੀਆਂ ਮ੍ਰਿਤਕਾਂ ਦੇ ਸਰੀਰਾਂ 'ਚੋਂ ਮਿਲੀਆਂ ਸਨ, ਅਤੇ ਜਿਹੜੀਆਂ ਗੋਲੀਆਂ ਉੱਥੋਂ ਥਾਣੇ 'ਚੋਂ ਸੰਬੰਧਿਤ ਪੁਲਿਸ ਥਾਣੇ 'ਚੋਂ, ਸ਼ਾਇਦ ਬਾਜਾਖਾਨਾ ਪੁਲਿਸ ਥਾਣਾ ਸੀ, ਉਸ 'ਚੋਂ ਜਿਹੜੀਆਂ ਲੈਬ ਨੂੰ ਭੇਜੀਆਂ ਗਈਆਂ, ਤਾਂ ਗੋਲੀ ਦੇ ਇੱਕ ਉੱਤੇ ਗਰੂਵ ਹੁੰਦਾ ਹੈ, ਇੱਕ ਜਦੋਂ ਗੋਲੀ ਘੁੰਮਦੀ ਜਾਂਦੀ ਹੈ ਜਿਸ ਉਸ ਗਨ 'ਚੋਂ ਨਿਕਲਦੀ ਹੈ ਜਿਸ 'ਚੋਂ, ਤਾਂ ਉਸ ਦੇ ਉੱਤੇ ਗਰੂਵ ਪੈ ਜਾਂਦੇ ਨੇ, ਉਹ ਗਰੂਵ ਦੇ ਆਧਾਰ ਦੇ ਉੱਤੇ ਹੀ ਪੁਸ਼ਟੀ ਹੁੰਦੀ ਹੈ ਕਿ ਕਿਹੜੇ ਹਥਿਆਰ 'ਚੋਂ ਨਿਕਲੀ ਇਹ ਗੋਲੀ ਸੀ, ਇਹ ਕਾਰਤੂਸ ਕਿਹੜੇ ਹਥਿਆਰ 'ਚੋਂ ਕਿਹੜੀ ਦਾਗਿਆ ਗਿਆ ਸੀ, ਪਰ ਉਹ ਉਹਨਾਂ ਨਾਲ ਛੇੜਛਾੜ ਹੋਈ ਹੋਈ ਸੀ, ਥੌੜੀਆਂ ਮਾਰੀਆਂ ਹੋਈਆਂ ਸੀ, ਉਹ ਗਰੂਵ ਵਿਗਾੜੇ ਹੋਏ ਸੀ। ਕਿਉਂ? ਹੁਣ ਸਮਝ ਆਉਂਦਾ ਹੈ ਕਿ ਜੇਕਰ ਕੱਲ੍ਹ ਨੂੰ ਕੋਈ ਵੀ ਕੱਚਾ ਮੁਲਜ਼ਮ ਜਿਵੇਂ ਇੰਸਪੈਕਟਰ ਪ੍ਰਦੀਪ ਸਿੰਘ ਜੋ ਕਿ ਉਸ ਵਕਤ ਚਰਨਜੀਤ ਸ਼ਰਮਾ ਦਾ ਰੀਡਰ ਸੀ, ਮੈਂ ਥੋੜ੍ਹਾ ਸਮਾਂ ਲੈ ਰਿਹਾ ਗੱਲ ਨੂੰ ਥੋੜ੍ਹਾ ਜਿਹਾ ਸਮਝਾਉਣ ਵਾਸਤੇ ਜੀ, ਕਿ ਉਹ ਜੇਕਰ ਕੱਲ੍ਹ ਨੂੰ ਸਰਕਾਰੀ ਗਵਾਹ ਵਾਅਦਾ ਮੁਆਫ ਗਵਾਹ ਬਣ ਗਿਆ ਅਤੇ ਉਹਨੇ ਦੱਸ ਦਿੱਤਾ ਕਿ ਫਲਾਂ ਬੰਦੂਕ 'ਚੋਂ ਜਿਹੜਾ ਹੈਗਾ ਫਲਾਂ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਸੀ, ਗੋਲੀ ਮਾਰੀ ਗਈ ਸੀ, ਪਰ ਉਹਦਾ ਹੁਣ ਪੁਲਿਸ ਕੋਲ ਆ SIT ਕੁੰਵਰ ਵਿਜੇ ਪ੍ਰਤਾਪ ਸਿੰਘ ਵਾਲੀ, ਉਹਦੇ ਕੋਲ ਜੋ ਕੀਤਾ ਗਿਆ ਇਕਬਾਲ ਕੀਤਾ ਗਿਆ ਉਹ ਕੱਚਾ ਹੀ ਰਹਿ ਜਾਏਗਾ। ਕਿਉਂ? ਕਿਉਂਕਿ ਸਬੂਤ ਉਹਦੇ ਨਾਲ ਰਿਲੇਟ ਨਹੀਂ ਕਰ ਰਿਹਾ, ਕੋਰਟ ਵਿੱਚ ਜਾ ਕੇ ਇਹ ਗੱਲ ਫਿਰ ਸਾਬਤ ਕਰਨੀ ਪਏਗੀ। ਕਾਨੂੰਨ ਨੂੰ ਪੁੱਠਾ ਗੇੜਾ ਵੀ ਜਿਹੜਾ ਦੇਣਾ ਜਾਣਦੇ ਨੇ ਕਾਨੂੰਨ ਦੇ ਜਾਣਕਾਰ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਕਹੀ ਨਾਲ ਇੱਕ ਤਾਂ ਸਿੱਧਾ ਪੁੱਟਣਾ, ਇੱਕ ਬਿੰਡੇ ਵਾਲੇ ਪਾਸਿਓਂ ਪੁੱਟਣਾ, ਤਾਂ ਜਿਹੜੇ ਕਾਨੂੰਨ ਦੇ ਜਾਣਕਾਰ ਨੇ ਉਹ ਬਿੰਡੇ ਵਾਲੇ ਪਾਸਿਓਂ ਪੁੱਟਣ ਦੀ ਕੋਸ਼ਿਸ਼ ਕਰਦੇ ਨੇ। ਖੈਰ, ਆਪਾਂ ਗੱਲ ਕਰ ਰਹੇ ਹਾਂ ਕਿ ਜੋ ਇਰੀਗੇਸ਼ਨ ਸਕੈਮ, ਇਹ ਵੀ ਖੈਰ
ਬਹਿਬਲ ਕਲਾਂ ਅਤੇ ਕੋਟਪੁਰਾ ਗੋਲੀਕਾਂਡ ਵੀ ਪਿਛਲੀ ਸਰਕਾਰ ਵੇਲੇ ਦਾ ਹੀ ਹੈ, ਅਕਾਲੀ ਦਲ ਅਤੇ ਭਾਜਪਾ ਸਰਕਾਰ ਵੇਲੇ ਦਾ 2015 ਦਾ। ਅਤੇ ਇਹ ਜਿਹੜਾ 1000 ਕਰੋੜ ਦਾ ਸਕੈਮ ਹੈ, ਇਸ 'ਚ ਹਾਲਾਂਕਿ ਹੁਣ ਮੁੱਖ ਮੰਤਰੀ ਪੰਜਾਬ ਨੇ ਜਾਂਚ ਦੇ ਹੁਕਮ ਕਰ ਦਿੱਤੇ ਨੇ। ਕੋਈ ਹੋਰ ਤੱਥ ਐਡਵੋਕੇਟ ਬਲਦੇਵ ਸਿੰਘ ਸਿੱਧੂ ਕੋਈ ਰਹਿ ਗਿਆ ਹੋਵੇ ਜਿਹੜਾ ਆਪਾਂ ਨਾ ਸਾਂਝਾ ਕੀਤਾ ਹੋਵੇ, ਇਸ ਦਾ ਤੁਸੀਂ ਕਹਿਣਾ ਚਾਹੋ? ਕਿਉਂਕਿ ਸਾਰਾ ਆਪਾਂ ਸਾਹਮਣੇ ਰੱਖ ਦਿੱਤਾ ਹੈ ਅਤੇ ਵਿਜੀਲੈਂਸ 'ਤੇ ਤੁਸੀਂ ਸਪਸ਼ਟ ਕਿਹਾ ਕਿ ਸਾਨੂੰ ਹਾਲੇ ਵੀ ਵਿਸ਼ਵਾਸ ਨਹੀਂ। ਦੇਖੋ, ਜਿਤ ਮੈਨੂੰ ਨਹੀਂ ਮੇਰੇ ਵਿਸ਼ਵਾਸ ਨਾਲ ਜਾਂ ਮੇਰੇ ਕਲਾਇੰਟਸ ਨੂੰ ਵਿਸ਼ਵਾਸ ਹੈ ਜਾਂ ਨਹੀਂ ਹੈ ਉਹਦੇ ਨਾਲ ਗੱਲ ਨਹੀਂ ਬਣੀ ਜੀ ਬਣਨੀ। ਲੋਕਾਂ ਦਾ ਭਰੋਸਾ ਇਨਵੈਸਟੀਗੇਸ਼ਨ ਏਜੰਸੀਆਂ ਤੇ ਬਣਨਾ ਜ਼ਰੂਰੀ ਹੈ। ਜਦੋਂ ਕਾਂਗਰਸ ਦੀ ਗੌਰਮੈਂਟ ਸੀ ਤਾਂ ਬੀਜੇਪੀ ਵਾਲੇ ਔਰ ਆਪੋਜੀਸ਼ਨ ਵਾਲੇ ਇਹ ਰੌਲਾ ਪਾਉਂਦੇ ਸੀ CBI ਨਹੀਂ ਕਾਂਗਰਸ ਬਿਊਰੋ ਆਫ ਇਨਵੈਸਟੀਗੇਸ਼ਨ ਹੈ। ਹੁਣ ਉਹ ਕਾਂਗਰਸ ਦਾ ਤੋਤਾ ਹੈ, ਕਾਂਗਰਸ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਕਹਿੰਦੇ ਸੀ, CBI ਤਾਂ ਸਿੱਧੇ ਹੀ ਐਬਰੀਵੇਸ਼ਨ ਨੂੰ ਇਦਾਂ ਡਿਸਕ੍ਰਾਈਬ ਕਰਦੇ ਸੀ। ਹਾਂਜੀ, ਹੁਣ ਜਿਹੜੀ ਆਪੋਜੀਸ਼ਨ ਹੈਗੀ ਆ ਹੁਣ ਇਹ ਕਹਿ ਰਹੇ CBI ਰੂਲਿੰਗ ਪਾਰਟੀ BJP ਦਾ ਤੋਤਾ ਹੈ। ਇਸੇ ਤਰ੍ਹਾਂ ਸਟੇਟ ਦੇ ਵਿੱਚ ਜਿਹੜੀ ਵਿਜੀਲੈਂਸ ਬਿਊਰੋ ਹੈਗੀ ਆ ਉਹ ਪੰਜਾਬ ਦੀ ਇੱਕ ਤਰ੍ਹਾਂ ਦੀ CBI ਹੈ। ਪਿਛਲੇ ਸਾਲਾਂ ਦੇ ਵਿੱਚ ਜੋ ਕੁਛ ਮੈਂ ਆਪਦੇ ਪ੍ਰੋਫੈਸ਼ਨ ਦੇ ਦੌਰਾਨ ਦੇਖਿਆ, CBI ਨੇ ਆਪਣੀ ਸ਼ਾਖ ਗਵਾ ਲਈ ਹੈ। CBI ਨੇ ਵੀ ਗਵਾ ਲਈ ਹੈ? ਸੋ ਵਿਜੀਲੈਂਸ ਨੇ ਆਪਣੀ ਸ਼ਾਖ ਗਵਾ ਲਈ ਹੈ, CBI ਨੇ ਨਹੀਂ, ਵਿਜੀਲੈਂਸ ਨੇ ਆਪਣੀ ਸ਼ਾਖ ਗਵਾ ਲਈ ਹੈ। ਜੇ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਸੀ, ਵਿਜੀਲੈਂਸ ਨੇ ਖੁਦ ਕੇਸ ਦਰਜ ਕੀਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਅਤੇ ਉਹਨਾਂ ਦੀ ਫੈਮਿਲੀ 'ਤੇ 1997 ਵਾਲੀ ਸਰਕਾਰ ਤੋਂ ਬਾਅਦ। ਨਿਰਮਲ ਸਿੰਘ ਕਾਲੋਂ 'ਤੇ ਕੇਸ ਦਰਜ ਕੀਤਾ ਗਿਆ, ਸਾਬਕਾ ਸਪੀਕਰ ਦੇ, ਤੋਤਾ ਸਿੰਘ 'ਤੇ ਕੇਸ ਦਰਜ ਕੀਤਾ ਗਿਆ, ਸਾਬਕਾ ਸਿੱਖਿਆ ਮੰਤਰੀ ਦੇ, ਟਰਾਂਸਪੋਰਟ, ਸੁੱਚਾ ਸਿੰਘ ਲੰਗਾਹ 'ਤੇ ਕੇਸ ਦਰਜ ਕੀਤਾ ਗਿਆ, DGP ਵਿਰਕ ਸਾਹਿਬ 'ਤੇ ਕੇਸ ਦਰਜ ਕੀਤਾ ਗਿਆ, ਹੁਣ ਦੇ ਜਿਹੜੇ ਮੁੱਖ ਮੰਤਰੀ ਸਰਦਾਰ ਕੈਪਟਨ ਅਮਰਿੰਦਰ ਸਿੰਘ ਜੀ ਹੈ ਉਹਨਾਂ 'ਤੇ ਕੇਸ ਦਰਜ ਕੀਤਾ ਗਿਆ ਸੈਂਟਰ ਘੁਟਾਲਾ। ਉਹਨਾਂ ਸਾਰਿਆਂ ਕੇਸਾਂ ਦੇ ਵਿੱਚ ਇਹ ਜਾਂਚ ਨੂੰ ਕਿੱਥੋਂ ਤੱਕ ਪਹੁੰਚਾਇਆ ਵਿਜੀਲੈਂਸ ਨੇ? ਤੁਸੀਂ ਸਾਰੇ ਲੋਕ ਜਿਹੜੇ ਸੁਣ ਰਹੇ ਆ ਔਰ ਤੁਸੀਂ ਮੇਰੇ ਨਾਲ ਸਭ ਜ਼ਿਆਦਾ ਜਾਣਦੇ ਹੋ ਜੀ, ਇਹ ਉਹਦੇ ਵਿੱਚ ਮੈਂ 3 ਗੱਲਾਂ ਕਹਿਣੀਆਂ ਚਾਹਾਂਗਾ ਜੀ। ਨੰਬਰ 1, ਜਾਂ ਤਾਂ ਵਿਜੀਲੈਂਸ ਨੂੰ ਇਨਵੈਸਟੀਗੇਸ਼ਨ ਨਹੀਂ ਕਰਨੀ ਆਉਂਦੀ, ਕਾਬਲੀਅਤ ਹੈ ਨਹੀਂ, ਇਸ ਗੱਲ ਨੂੰ ਮੈਂ ਨਹੀਂ ਮੰਨਦਾ, ਕਾਬਲੀਅਤ ਦੀ ਕੋਈ ਕਮੀ ਨਹੀਂ। ਜਾਂ ਇੰਗਲਿਸ਼ 'ਚੋਂ ਕਹਿੰਦੇ ਵੀ ਕੋਪ ਐਜ ਕਨਾਈਵ ਵਿਦ ਦੀ ਥੀਫ, ਵੀ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ, ਜਾਂ ਕੁੱਤੀ ਚੋਰਾਂ ਨਾਲ ਰਲੀ ਹੋਈ ਹੈ। ਜਾਂ ਤੀਜੀ ਗੱਲ ਹੋਰ ਹੈ ਵੀ ਉੱਤੋਂ ਕਿਸੇ ਦਾ ਛਿੱਤਰ ਹੈ, ਡੰਡਾ ਕਾਇਮ ਹੈ, ਜਿਵੇਂ ਉਹ ਕਹਿੰਦੇ ਆ ਉਵੇਂ ਹੋ ਜਾਂਦਾ। ਸੋ ਇਹਦੇ ਵਿੱਚ ਇਕੱਲੀ ਵਿਜੀਲੈਂਸ ਦੀ ਸ਼ਾਖ ਦੀ ਗੱਲ ਨਹੀਂ, ਜੇ ਹੁਣ ਮਹਾਰਾਜਾ ਸਾਹਿਬ ਨੇ ਇਨਵੈਸਟੀਗੇਸ਼ਨ ਮਾਰਕ ਕਿਹਾ, ਫਾਈਲ ਨੂੰ ਓਕੇ ਕੀਤਾ ਹੈ, ਜਿਵੇਂ ਤੁਸੀਂ ਕਿਹਾ ਵੀ ਗੋ ਹੈਡ ਕੀਤਾ ਹੈਗਾ, ਜੇ ਮਹਾਰਾਜ ਸਾਹਿਬ ਵਾਕਈ ਸੰਸੀਅਰ ਹੈ, ਜੇ ਇਸ ਗੱਲ ਨੂੰ ਮਹਾਰਾਜ ਸਾਹਿਬ ਪੂਰੀ ਤਰ੍ਹਾਂ ਸਿਰੇ ਨਹੀਂ ਲਾਉਂਦੇ, ਤਾਂ ਮਹਾਰਾਜਾ ਸਾਹਿਬ ਦੀ ਇੱਜ਼ਤ ਦਾ ਵੀ ਕਿਤੇ ਨਾ ਕਿਤੇ ਸਵਾਲ ਹੈ ਜੀ। ਜੇ ਉਹਨਾਂ ਨੇ ਇਸ ਫਾਈਲ ਨੂੰ ਦੇਰ ਆਏ ਦਰੁਸਤ ਆਏ, ਬੇਸ਼ੱਕ 2017 ਵਾਲੀ ਫਾਈਲ ਨੂੰ ਅੱਜ ਹੀ ਓਕੇ ਕੀਤਾ ਹੈ, ਜੇ ਅੱਜ ਹੀ ਓਕੇ ਕੀਤਾ ਤਾਂ ਉਹਨਾਂ ਨੂੰ ਉਹਨਾਂ ਦੀ ਇੱਜ਼ਤ ਦਾ ਸਵਾਲ ਆ, ਉਹਨਾਂ ਨੂੰ ਇਸ ਨੂੰ ਇਸ ਇਸ਼ੂ ਨੂੰ ਇਸ ਮੁੱਦੇ ਨੂੰ ਇਸ ਮੁੱਦੇ ਨੂੰ ਕਿਸੇ ਲੌਜੀਕਲ ਐਂਡ ਤੱਕ ਲਿਜਾਣਾ ਚਾਹੀਦਾ ਜੀ। ਨਹੀਂ ਤਾਂ ਕਿੰਨੀਆਂ ਹੀ ਇਨਵੈਸਟੀਗੇਸ਼ਨ, ਇੱਕ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਹੋਰ ਦੱਸ ਦਿਆਂ ਵਿਜੀਲੈਂਸ ਬਾਰੇ ਹੀ, ਵਿਜੀਲੈਂਸ ਨੇ ਸੋਰਸ ਰਿਪੋਰਟ ਦੇ ਉੱਪਰ ਪੰਜਾਬ ਸਟੇਟ ਇੰਡਸਟਰੀਅਲ ਐਕਸਪੋਰਟ ਕਾਰਪੋਰੇਸ਼ਨ ਦਾ 1000 ਕਰੋੜ ਰੁਪਏ ਦਾ ਸਕੈਮ ਕੱਢਿਆ ਜੀ। ਉਹ ਸਕੈਮ ਦੀ ਰਿਪੋਰਟ ਮਹਾਰਾਜਾ ਸਾਹਿਬ ਕੋਲ ਜਾਂਦੀ, CM ਸਾਹਿਬ ਕੋਲ ਜੀ ਜੀ, ਉੱਥੇ ਅੱਜ ਬੰਦ ਪਈ ਹੈ। ਉਹਦੇ 'ਚ ਵੀ ਅਸੀਂ ਹਾਈਕੋਰਟ ਨੂੰ ਅਪਰੋਚ ਕੀਤਾ ਹੋਇਆ, CBI ਇਨਵੈਸਟੀਗੇਸ਼ਨ ਮਾਰਕ ਕਰੋ PIL ਰਾਹੀਂ, ਉਹਦੇ 'ਚ ਵੀ ਹਾਈਕੋਰਟ ਨੇ ਕੋਗਨੀਜੈਂਸ ਲਿਆ ਹੋਇਆ। ਸੋ ਵਿਜੀਲੈਂਸ ਖੁਦ ਅੱਜ ਸ਼ੱਕ ਦੇ ਘੇਰੇ 'ਚ ਹੈ। ਲੋਕਾਂ ਦਾ ਭਰੋਸਾ ਬਰਕਰਾਰ ਕਰਨ ਲਈ ਵਿੱਚ ਚਾਹੇ ਵਿਜੀਲੈਂਸ ਹੋਵੇ, ਚਾਹੇ ਬਿਊਰੋ ਆਫ ਇਨਵੈਸਟੀਗੇਸ਼ਨ ਹੋਵੇ, ਚਾਹੇ ਪੰਜਾਬ ਪੁਲਿਸ ਹੋਵੇ, ਉਹਨਾਂ ਨੂੰ ਹਰੇਕ ਗੱਲ ਦੇ ਤਹਿ ਤੱਕ ਜਾਣਾ ਚਾਹੀਦਾ, ਚੋਰ ਨੂੰ ਚੋਰ ਕਹਿਣਾ ਚਾਹੀਦਾ, ਚਾਹੇ ਉਹ ਇੱਕ ਆਮ ਆਦਮੀ ਹੋਵੇ, ਚਾਹੇ ਉਹ ਚੀਫ ਸੈਕਟਰੀ ਹੋਵੇ, ਚਾਹੇ ਚੀਫ ਮਿਨਿਸਟਰ ਹੋਵੇ ਜੀ। ਪਰ ਵਿਜੀਲੈਂਸ ਇਸ ਗੱਲ ਦੇ ਵਿੱਚ ਕਾਮਯਾਬ ਨਹੀਂ ਹੋ ਸਕੀ, ਐਕਸੈਪਟ ਐਵੇਂ ਪਟਵਾਰੀ ਫੜ ਲਿਆ, ਇੰਸਪੈਕਟਰ ਫੜ ਲਿਆ, ਉਹਨੂੰ ਪ੍ਰੋਸੀਕਿਊਟ ਕਰ ਲਿਆ, ਉਹਨੂੰ ਸਜ਼ਾ ਕਰਾਤਾ। ਤੁਸੀਂ ਮੈਨੂੰ ਕੋਈ IAS, ਕੋਈ IPS, ਕੋਈ ਬਿਗ ਪੋਲੀਟੀਸ਼ੀਅਨ ਦੱਸ ਦਿਓ ਇਹਨਾਂ ਨੇ ਫੜਿਆ ਹੋਵੇ ਔਰ ਸਜ਼ਾ ਹੋਇਆ ਹੋਵੇ ਜੀ। ਪਰਚਾ ਖੁਦ ਵਿਜੀਲੈਂਸ ਦਰਜ ਕਰਦੀ ਹੈ, ਖੁਦ ਵਿਜੀਲੈਂਸ ਕੋਰਟ ਜਾ ਕੇ ਮੁੱਕਰਦੀ ਹੈ ਔਰ ਮੁਲਜ਼ਮ ਬਰੀ ਹੁੰਦੇ ਆ ਜੀ। ਤੁਸੀਂ ਇੱਕ ਗੱਲ ਇੱਕ ਥਾਂ ਦੇ ਉੱਤੇ ਕਹੀ ਹੈ ਕਿ ਸਰਦਾਰ ਮਹਾਰਾਜਾ ਉਹਨਾਂ ਦੀ ਇਹ ਫਿਕਰ ਹੋਣੀ ਚਾਹੀਦੀ ਹੈ ਕਿ ਉਹਨਾਂ ਦੀ ਜਿਹੜੀ ਆਪਣੀ ਇੱਜ਼ਤ ਵੀ ਜਿਹੜੀ ਹੈਗੀ ਆ, ਵਕਾਰ ਵੀ ਜਿਹੜਾ ਦਾਅ 'ਤੇ ਹੈ, ਫਿਰ ਜੇਕਰ ਇਹ ਇਸ ਤਰ੍ਹਾਂ ਦੇ ਕੇਸ ਇੰਨੇ ਵੱਡੇ ਵੱਡੇ ਕੇਸ ਹੱਲ ਨਹੀਂ ਹੁੰਦੇ, ਜਿਹੜਾ ਕੌਮਿਆਂ 'ਚ ਆਪਾਂ ਕਹਿ ਰਹੇ ਹਾਂ ਸਰਦਾਰਾਂ ਨੂੰ, ਮਹਾਰਾਜਿਆਂ ਨੂੰ, ਸੇਠਾਂ ਨੂੰ, ਧਨਾਡਾਂ ਨੂੰ, ਗੱਲ ਸਿਰਫ ਇੰਨੀ ਕੀ ਹੈ, ਜੇਕਰ ਇਹ ਆਪਣੀ ਇੱਜ਼ਤ ਅਤੇ ਵਕਾਰ ਦਾਅ 'ਤੇ ਲੱਗਿਆ ਹੋਣਾ ਮਹਿਸੂਸ ਕਰ ਲੈਣ, ਕਿਉਂਕਿ ਇੰਨੇ ਕੁ ਇਹ ਅਸੰਵੇਦਨਸ਼ੀਲ ਹੋ ਗਏ ਨੇ ਉੱਚੇ ਅਹੁਦਿਆਂ 'ਤੇ ਬੈਠੇ ਲੋਕ, ਮੈਂ ਕਿਸੇ ਨੂੰ ਸਿੱਧੇ ਤੌਰ 'ਤੇ ਨਿੱਜੀ ਤੌਰ 'ਤੇ ਨਹੀਂ ਕਹਿ ਰਿਹਾ, ਪਰ ਅੱਜ ਦੀ ਸਾਡੀ ਅਫਸਰਸ਼ਾਹੀ, ਅੱਜ ਦੀ ਸਾਡੀ ਨੇਤਾਸ਼ਾਹੀ ਜਿਹੜੀ ਹੈ,
ਅਤੇ ਉਹ ਜਿਹੜੀ ਇੰਨੀ ਕੁ ਅਸੰਵੇਦਨਸ਼ੀਲ ਹੋ ਗਈ ਹੈ ਕਿ ਉਹਨਾਂ ਨੂੰ ਆਪਣੀ ਇੱਜ਼ਤ ਆਪਣੇ ਵਕਾਰ ਦਾ ਵੀ ਖਿਆਲ ਨਹੀਂ, ਬਸ ਜੇਕਰ ਇਹ ਸਮਝਣ ਲੱਗ ਜਾਣ ਮੇਰੇ ਖਿਆਲ 'ਚ ਕੋਰਟਾਂ ਕਚਹਿਰੀਆਂ CBI ਵਿਜੀਲੈਂਸਾਂ ਦੀ ਕੋਈ ਲੋੜ ਹੀ ਨਾ ਪਏ। ਬਿਲਕੁਲ ਠੀਕ ਹੈ, ਬਹੁਤ ਸ਼ੁਕਰੀਆ ਜੀ। ਇਰੀਗੇਸ਼ਨ ਸਕੈਮ ਦੇ ਉੱਤੇ ਗੱਲ ਕੀਤੀ ਆ, ਪਤਾ ਪਤਾ ਫਰੋਲਿਆ ਅਸੀਂ, ਅਤੇ ਤੁਹਾਨੂੰ ਮੇਰੇ ਖਿਆਲ 'ਚ ਸਮਝਾਉਣ 'ਚ ਅਸੀਂ ਕਾਮਯਾਬ ਵੀ ਹੋਏ ਆ, ਅਤੇ ਦੂਜਾ ਇਹ ਵੀ ਸਮਝਾਉਣ 'ਚ ਸ਼ਾਇਦ ਕਾਮਯਾਬ ਹੋਏ ਆ। ਸਾਡੀ ਕੋਸ਼ਿਸ਼ ਰਹੀ ਹੈ ਕਿ ਇਹ ਜਿਹੜੇ ਕੇਸ ਨੇ ਕਿਸ ਤਰ੍ਹਾਂ ਖੁੱਲ੍ਹਦੇ ਨੇ ਅਤੇ ਕਿਸ ਤਰ੍ਹਾਂ ਸਰਕਾਰਾਂ ਜਦੋਂ ਜਾਣ ਲੱਗਦੀਆਂ ਨੇ ਦੁਬਾਰਾ ਫਿਰ ਖੁੱਲ੍ਹਦੇ ਨੇ ਅਤੇ ਦੁਬਾਰਾ ਫਿਰ ਅੱਗੇ ਉਹਨਾਂ ਦਾ ਕੀ ਭਵਿੱਖ ਹੁੰਦਾ ਅਤੇ ਬੰਦ ਕਰਦੇ ਅਗਲੀਆਂ ਸਰਕਾਰਾਂ ਆਉਣ ਵੇਲੇ ਕੀ ਹੁੰਦਾ। ਪਰ ਵੱਡੀ ਗੱਲ ਹੈ ਕਿ ਅੱਜ ਦੀ ਤਰੀਕ 'ਚ ਪੰਜਾਬ ਦੇ ਦੋ ਸਾਬਕਾ ਮੰਤਰੀ ਜੋ ਕਿ ਅਕਾਲੀ ਦਲ ਦੇ ਸਨ ਅਤੇ ਤਿੰਨ ਵੱਡੇ IAS ਅਫਸਰ ਜਿਹੜੇ ਨੇ ਉਹਨਾਂ ਦੇ ਉੱਤੇ ਇੱਕ ਨਵੀਂ ਜਿਹੜੀ ਜਾਂਚ ਕਹਿ ਲਓ ਜਾਂ ਨਵੀਂ ਜਿਹੜੀ ਜਾਂਚ ਦੀ ਤਲਵਾਰ ਜਿਹੜੀ ਹੈਗੀ ਆ ਉਹ ਲਮਕ ਗਈ ਹੈ। ਕਿਉਂ? ਕਿਉਂਕਿ ਭਾਈ ਸਾਹਿਬ ਚੋਣਾਂ ਨੇੜੇ ਨੇ। ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਨਿਰਮਲ ਮਾਨ ਪੂਰਾ ਟੈਕਸ ਰਲਮੈਂਟ ਤੋਂ। ਇਹ ਤੁਸੀਂ ਵੀਡੀਓ ਦੇਖ ਰਹੇ ਸੀ ਟੀਵੀ ਪੰਜਾਬ ਦੇ ਉੱਤੇ। ਇਹੋ ਜਿਹੇ ਹੋਰ ਜਾਣਕਾਰੀ ਭਰਪੂਰ ਵੀਡੀਓ ਦੇਖਣ ਵਾਸਤੇ ਟੀਵੀ ਪੰਜਾਬ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਹੇਠ ਦਿੱਤੇ ਹੋਏ ਬੈਲ ਆਈਕਨ ਨੂੰ ਬਟਨ ਦਬਾਓ। ਸਤਿ ਸ਼੍ਰੀ ਅਕਾਲ।